ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਦੇ ਨਾਲ ਦਾਸ ਉਹ ਸੂਰਬੀਰ ਯੋਧੇ ਦਾ ਜ਼ਿਕਰ ਕਰੇਗਾ, ਜਿਸ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣੀ ਸੱਜੀ ਵਾਂ ਹੋਣ ਦਾ ਖਿਤਾਬ ਦਿੱਤਾ ਸੀ। ਉਹਨਾਂ ਨੂੰ ਇਤਿਹਾਸ ਦੇ ਵਿੱਚ ਭਾਈ ਸੁਰਿੰਦਰ ਸਿੰਘ ਜੀ ਸੋਢੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਭਾਈ ਸਾਹਿਬ ਜੀ ਦਾ ਜਨਮ ਸੰਨ 1962 ਵਿੱਚ ਹੋਇਆ ਅਤੇ ਭਾਈ ਸਾਹਿਬ ਜੀ ਦੇ ਪਿਤਾ ਦਾ ਨਾਮ ਜਥੇਦਾਰ ਦਲਜੀਤ ਸਿੰਘ ਅਤੇ ਮਾਤਾ ਦਾ ਨਾਮ ਨਰਿੰਦਰ ਕੌਰ ਸੀ। ਭਾਈ ਸੁਰਿੰਦਰ ਸਿੰਘ ਜੀ ਨੂੰ ਕੇਵਲ 21 ਦਿਨਾਂ ਦੀ ਉਮਰ ਵਿੱਚ ਹੀ ਅੰਮ੍ਰਿਤ ਛਕਾਇਆ ਗਿਆ ਸੀ। ਜਿਸ ਸਮੇਂ ਭਾਈ ਸਾਹਿਬ ਜੀ ਦਾ ਜਨਮ ਹੋਇਆ ਉਸ ਸਮੇਂ ਪੂਰੇ 18 ਘੰਟੇ ਭਾਈ ਸਾਹਿਬ ਜੀ ਦੇ ਘਰ ਅਖੰਡ ਕੀਰਤਨੀ ਜਥੇ ਦੇ ਸਿੰਘਾਂ ਵੱਲੋਂ ਕੀਰਤਨ ਕੀਤਾ ਗਿਆ ਸੀ। ਭਾਈ ਸੁਰਿੰਦਰ ਸਿੰਘ ਜੀ ਦਾ ਨਗਰ ਕੋਟਲੀ ਬਾਬਾ ਦਾਸ ਹੈ, ਜੋ ਕਿ ਬੁੱਲੋਵਾਲ ਹੁਸ਼ਿਆਰਪੁਰ ਦੇ ਪਰਗਨੇ ਵਿੱਚ ਪੈਂਦਾ ਹੈ। ਸੁਰਿੰਦਰ ਸਿੰਘ ਸੋਢੀ ਦੇ ਮਾਤਾ ਪਿਤਾ ਨੇ ਪਿਆਰ ਨਾਲ ਭਾਈ ਸਾਹਿਬ ਦਾ ਨਾਂ ਗੁੱਡੂ ਰੱਖਿਆ ਅਤੇ ਦਾਦੀ ਨੇ ਸੁਰਿੰਦਰ ਸਿੰਘ ਦਾ ਨਾਂ ਲਾੜ ਦੇ ਵਿੱਚ ਆ ਕੇ ਸੋਢੀ ਰੱਖ ਦਿੱਤਾ ਅਤੇ ਉਹ ਭਾਈ ਸਾਹਿਬ ਜੀ ਨੂੰ ਉੱਠਦਿਆਂ ਬਹਿੰਦਿਆਂ ਸੋਢੀ ਕਹਿ ਕੇ ਬੁਲਾਉਂਦੀ ਅਤੇ ਇਹ ਨਾਂ ਹੀ ਮਗਰੋਂ ਬਹੁਤ ਪ੍ਰਸਿੱਧ ਹੋਇਆ। ਜਿਸ ਸਮੇਂ ਭਾਈ ਸਾਹਿਬ ਦੀ ਉਮਰ 2 ਸਾਲ ਸੀ ਤਾਂ ਭਾਈ ਸਾਹਿਬ ਜੀ ਦੀ ਮਾਂ ਅਕਾਲ ਚਲਾਣਾ ਕਰ ਗਈ ਅਤੇ ਭਾਈ ਸਾਹਿਬ ਜੀ ਮਾਂ ਦੇ ਦੁੱਖ ਕਾਰਨ ਰੋ ਰਹੇ ਸੀ ਅਤੇ ਭਾਈ ਸਾਹਿਬ ਜੀ ਦੀ ਵੱਡੀ ਭੈਣ ਜੋ ਕੇਵਲ ਉਸ ਸਮੇਂ 5 ਸਾਲਾਂ ਦੀ ਸੀ ਉਹ ਭਾਈ ਸਾਹਿਬ ਜੀ ਨੂੰ ਕਹਿ ਰਹੀ ਸੀ, ਵੀਰਾ ਰੋ ਨਾ, ਵਾਹਿਗੁਰੂ ਸਿਮਰਨ ਕਰ। ਅਤੇ ਇੱਥੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਹਨਾਂ ਦਾ ਪਰਿਵਾਰ ਕਿੰਨਾ ਗੁਰਬਾਣੀ ਦੇ ਨਾਲ ਜੁੜਿਆ ਹੋਵੇਗਾ। ਅਤੇ ਜਿਸ ਸਮੇਂ ਸੋਢੀ ਦੀ ਉਮਰ 5 ਸਾਲ ਹੋਈ ਅਤੇ ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਅਤੇ ਫਿਰ ਇਹਨਾਂ ਦੀ ਪਰਵਰਿਸ਼ ਇਹਨਾਂ ਦੇ ਤਾਈ ਤਾਏ ਨੇ ਕੀਤੀ ਸੀ। ਜਿਸ ਸਮੇਂ ਭਾਈ ਸਾਹਿਬ 6ਵੀਂ ਜਮਾਤ ਵਿੱਚ ਹੋਏ ਤਾਂ ਇਹਨਾਂ ਨੂੰ ਨਿਤਨੇਮ ਦੀਆਂ 7 ਬਾਣੀਆਂ ਯਾਦ ਹੋ ਗਈਆਂ ਅਤੇ ਭਾਈ ਸਾਹਿਬ ਜੀ ਦੇ ਮਹਾਰਾਜ ਦੀ ਇੰਨੀ ਕਿਰਪਾ ਸੀ ਅਤੇ ਇਹ ਤੁਰਦੇ ਫਿਰਦੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਰਹਿੰਦੇ। ਅਤੇ ਜਦੋਂ 7ਵੀਂ ਜਮਾਤ ਦੇ ਵਿੱਚ ਹੋਏ ਤਾਂ ਇਹਨਾਂ ਦੇ ਤਾਏ ਨੇ ਇਹਨਾਂ ਨੂੰ 6,000 ਰੁਪਏ ਦਾ ਨਗਦ ਬੋਲਟ ਮੋਟਰਸਾਈਕਲ ਲੈ ਕੇ ਦਿੱਤਾ ਅਤੇ ਹੁਣ ਭਾਈ ਸਾਹਿਬ ਬੁੱਲੋਵਾਲ ਸਕੂਲ ਬੋਲਟ ਮੋਟਰਸਾਈਕਲ 'ਤੇ ਜਾਂਦੇ ਨੇ ਅਤੇ ਸਕੂਲ ਵਿੱਚ ਵੱਖਰੀ ਟੋਰ ਰੱਖਦੇ ਨੇ। ਜਦੋਂ ਅੱਧੀ ਛੁੱਟੀ ਹੁੰਦੀ ਤਾਂ ਇਹ ਗਰਾਊਂਡ ਦੇ ਵਿੱਚ ਬੋਲਟ ਉੱਪਰ ਬੈਠ ਕੇ ਵੱਖਰੇ ਹੀ ਕੁੱਤ ਕਰਦੇ ਨੇ, ਕਦੇ ਚੱਲਦੇ ਬੋਲਟ 'ਤੇ ਕੱਪੜੇ ਬਦਲ ਲੈਂਦੇ ਨੇ, ਕਦੇ ਚੱਲਦੇ ਬੋਲਟ 'ਤੇ ਖੜ੍ਹੇ ਹੋ ਜਾਂਦੇ ਨੇ ਅਤੇ ਕਦੇ ਚੱਲਦੇ ਮੋਟਰਸਾਈਕਲ 'ਤੇ ਦੁੱਧ ਪੀ ਲੈਂਦੇ ਨੇ। ਹੁਣ ਸੋਢੀ ਦੀ ਇਲਾਕੇ ਦੇ ਵਿੱਚ ਬੜੀ ਚਰਚਾ ਹੈ ਅਤੇ ਲੋਕ ਕਹਿੰਦੇ ਨੇ ਕਿ ਇਹ ਬੰਦਾ ਸਰਕਸ ਵਾਲਾ ਲੱਗਦਾ ਏ। ਸੋਢੀ ਕਬੱਡੀ ਦਾ ਬੜਾ ਤਕੜਾ ਖਿਡਾਰੀ ਸੀ, ਜਦੋਂ ਇਹ ਰੇਡ ਪਾਉਂਦਾ ਤਾਂ ਲੋਕ ਉਂਗਲਾ ਕਰ ਕਹਿੰਦੇ ਇਹਦੇ ਜਿੰਨਾ ਕੋਈ ਵੀ ਤੇਜ਼ ਨਹੀਂ ਦੌੜ ਸਕਦਾ। ਭਾਈ ਸੁਰਿੰਦਰ ਸਿੰਘ ਸੋਢੀ ਬਹੁਤ ਹੀ ਫਰਤੀਲਾ ਅਤੇ ਤੇਜ਼ ਤਰਾਰ ਦਿਮਾਗ ਵਾਲਾ ਸੀ ਅਤੇ ਭਾਈ ਸਾਹਿਬ ਬਿਨਾਂ ਸਿੱਖੇ ਹੀ ਰੇਡੀਓ ਦੇ ਮਕੈਨਿਕ ਬਣ ਗਏ ਸੀ ਅਤੇ ਸੋਢੀ ਦੀ ਇਲੈਕਟ੍ਰੋਨਿਕ ਕੰਮਾਂ ਦੇ ਵਿੱਚ ਬਹੁਤ ਹੀ ਰੁਚੀ ਸੀ। ਸੁਰਿੰਦਰ ਸਿੰਘ ਸੋਢੀ 8ਵੀਂ ਜਮਾਤ ਤੱਕ ਹੀ ਪੜ੍ਹਿਆ ਅਤੇ ਬਾਅਦ ਵਿੱਚ ਭਾਈ ਸਾਹਿਬ ਹਰੀਆਂ ਬੇਲਾਂ ਦੇ ਸਥਾਨ ਦੇ ਨਾਲ ਜੁੜ ਗਏ। ਉੱਥੇ ਭਾਈ ਸਾਹਿਬ ਨੇ ਗੱਤਕਾ ਸਿੱਖਿਆ। ਸਾਰੇ ਕਹਿੰਦੇ ਸੀ ਇਹ ਤਾਂ ਕੋਈ ਉੱਡਣਾ ਪੰਛੀ ਹੈ, ਭਾਈ ਸਾਹਿਬ ਦੇ ਅੱਗੇ ਗੱਤਕੇ ਦੇ ਅੱਗੇ ਕੋਈ ਵੀ ਟਿਕ ਨਹੀਂ ਸੀ ਪਾਉਂਦਾ। ਇਹ ਬਹੁਤ ਹੀ ਤਕੜੇ ਗੱਤਕੇ ਦੇ ਖਿਡਾਰੀ ਸੀ। ਇਹ ਬੁਲੰਦੀਆਂ ਭਾਈ ਸਾਹਿਬ ਜੀ ਨੇ ਬਚਪਨ ਦੇ ਵਿੱਚ ਹੀ ਹਾਸਲ ਕੀਤੀਆਂ। ਇੱਕ ਦਿਨ ਸੰਤ ਬਾਬਾ ਜਰਨੈਲ ਸਿੰਘ ਜੀ ਹਰੀਆਂ ਬੇਲਾਂ ਦੇ ਸਥਾਨ 'ਤੇ ਆਏ ਅਤੇ ਉਹਨਾਂ ਦੀ ਨਿਗਾਹ ਸੋਢੀ 'ਤੇ ਪਈ ਅਤੇ ਸੰਤ ਜੀ ਕਹਿਣ ਲੱਗੇ ਬਾਬਾ ਨਿਹਾਲ ਸਿੰਘ ਜੀ ਨੂੰ ਕਿ ਇਹ ਸਿੰਘ ਸਾਨੂੰ ਚਾਹੀਦਾ ਹੈ ਅਤੇ ਜਿੰਦਾ ਸ਼ਹੀਦ। ਬਾਬਾ ਨਿਹਾਲ ਸਿੰਘ ਜੀ ਕਹਿਣ ਲੱਗੇ, ਮਹਾਂਪੁਰਖੋ ਜਿਹੜਾ ਮਰਜ਼ੀ ਸਿੰਘ ਲੈ ਜਾਵੋ। ਅਤੇ ਸੰਤਾਂ ਨੇ ਸੋਢੀ ਦੇ ਵਿੱਚ ਕੁਝ ਅਜਿਹਾ ਵੇਖਿਆ ਅਤੇ ਸੰਤ ਜੀ ਸੋਢੀ ਨੂੰ ਆਪਣੇ ਨਾਲ ਮਹਿਤੇ ਲੈ ਗਏ ਅਤੇ ਭਾਈ ਸੁਰਿੰਦਰ ਸਿੰਘ ਸੋਢੀ 16 ਸਾਲ ਦੀ ਉਮਰ ਵਿੱਚ ਦਮਦਮੀ ਟਕਸਾਲ ਦੇ ਜਥੇ ਦੇ ਵਿੱਚ ਸ਼ਾਮਲ ਹੋਏ। ਅਤੇ 16 ਸਾਲ ਦੀ ਉਮਰ ਤੋਂ ਪਹਿਲਾਂ ਭਾਈ ਸੁਰਿੰਦਰ ਸਿੰਘ ਸੋਢੀ ਨੇ ਗੱਤਕੇ ਦੇ ਹੁਨਰ ਸਿੱਖੇ ਹੋਏ ਨੇ। ਇੱਕ ਦਿਨ ਭਾਈ ਸੁਰਿੰਦਰ ਸਿੰਘ ਸੋਢੀ ਬੁੱਲੋਵਾਲ ਅੱਡੇ ਵਿੱਚ ਨਿਹੰਗ ਸਿੰਘਾਂ ਵਾਲਾ ਚੋਲਾ ਪਾ ਕੇ ਉੱਪਰ ਗੋਲ ਦਸਤਾਰਾ ਸਜਾ ਕੇ ਖੜ੍ਹੇ ਨੇ ਅਤੇ ਬੁੱਲੋਵਾਲ ਅੱਡੇ ਵਿੱਚ ਆਪਣੇ ਤਾਏ ਦੇ ਪੁੱਤਰਾਂ ਦੀਆਂ ਦੁਕਾਨਾਂ ਦੇ ਬਾਹਰ ਖੜ੍ਹ ਕੇ ਮੂੰਗਫਲੀ ਖਾ ਰਹੇ ਨੇ। ਇਹ ਉਹ ਸਮਾਂ ਸੀ ਜਿਸ ਸਮੇਂ ਪੰਜਾਬ ਦੇ ਵਿੱਚ ਨਰਕਧਾਰੀਆਂ ਨੇ ਗੰਧ ਪਾਇਆ ਹੋਇਆ ਸੀ ਅਤੇ ਭਾਈ ਸਾਹਿਬ ਦੇ ਲਾਗੇ ਹੀ ਪੂਰੇ 15 ਨਿਰੰਕਾਰੀ ਖੜ੍ਹੇ ਸੀ ਅਤੇ ਇਹ ਭਾਈ ਸਾਹਿਬ ਨੂੰ ਵੇਖ ਕੇ ਬਾਣੀ ਬਾਣੀ ਦੇ ਬਰਕਲਾਹ ਬੋਲਣ ਲੱਗ ਪਏ। ਕੋਈ ਕਹਿ ਰਿਹਾ ਸੀ ਨਿਹੰਗ ਕਿਹੜਾ ਕਦੀ ਨਹਾਉਂਦੇ ਨੇ, ਇਹ ਤਾਂ ਖੁਰਕ ਦੇ ਖਾਧੇ ਹੋਏ ਹੁੰਦੇ ਨੇ। ਕੋਈ ਕਹਿ ਰਿਹਾ ਸੀ ਉਹ ਦੇਖ ਕੇ ਕੀ ਘੱਗਰੀ ਜਿਹੀ ਪਾਈ ਏ, ਇਹ ਸਿੰਘ ਦੇ ਬਾਣੀ ਨੂੰ ਉਹ ਮੰਦੀ ਸ਼ਬਦਾਵਲੀ ਵਰਤ ਰਹੇ ਸੀ ਅਤੇ ਇਹ ਗੰਦੇ ਲੋਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਾਰੇ ਵੀ ਗਲਤ ਸ਼ਬਦਾਵਲੀ ਵਰਤ ਰਹੇ ਸੀ, ਜੋ ਕਿ ਕੋਈ ਵੀ ਗੁਰਸਿੱਖ ਸਹਿ ਨਹੀਂ ਵਾਹਿਗੁਰੂ ਸਹਿ ਨਹੀਂ ਸਕਦਾ।
ਪਹਿਲਾਂ ਤਾਂ ਭਾਈ ਸਾਹਿਬ ਕੋਲ ਖੜ੍ਹੇ ਰਹੇ, ਸੁਣਦੇ ਰਹੇ, ਫਿਰ ਭਾਈ ਸਾਹਿਬ ਦੇ ਅੰਦਰ ਇਹਨਾਂ ਦੀ ਗਿੱਦੜ ਕੁੱਟ ਕਰਨ ਦਾ ਵਿਚਾਰ ਆ ਗਿਆ ਅਤੇ ਭਾਈ ਸਾਹਿਬ ਦੇ ਅੰਦਰ ਵਿਚਾਰ ਆਇਆ, ਇਹ 15 ਜਾਣੇ ਨੇ ਅਤੇ ਮੈਂ ਇਕੱਲਾ, ਇਹ ਕਿਹੜਾ ਬਹੁਤੇ ਨੇ, ਮੇਰੇ ਗੁਰੂ ਨੇ ਤਾਂ ਖਾਲਸੇ ਨੂੰ 25,00,000 ਨਾਲ ਲੜਨ ਦਾ ਬਲ ਦਿੱਤਾ ਹੈ, ਇਹ ਕਿਹੜਾ 25,00,000 ਨੇ, ਇਹ ਤਾਂ ਹੈ ਹੀ ਕੇਵਲ 15। ਇਹਨੇ ਨੂੰ ਇੱਕ ਜ਼ਿਮੀਂਦਾਰ ਬੰਦਾ ਆ ਰਿਹਾ ਸੀ, ਉਸਨੇ ਆਪਣੇ ਮੋਢੇ 'ਤੇ ਨਵੀਂ ਤੰਗੜੀ ਰੱਖੀ ਹੋਈ ਸੀ। ਭਾਈ ਸੁਰਿੰਦਰ ਸਿੰਘ ਕਹਿਣ ਲੱਗਾ, ਵੀਰਾ ਆਹ ਤੰਗੜੀ ਨਵੀਂ ਖਰੀਦੀ ਆ? ਉਹ ਕਹਿੰਦਾ ਹਾਂ ਬਿਲਕੁਲ। ਭਾਈ ਸਾਹਿਬ ਕਹਿੰਦੇ ਕਿੰਨੇ ਦੀ ਹੈ? ਉਹ ਕਹਿੰਦਾ 12 ਰੁਪਏ ਦੀ ਅਤੇ 1 ਸਾਲ ਦੀ ਗਰੰਟੀ ਵੀ ਹੈ। ਭਾਈ ਸਾਹਿਬ ਕਹਿੰਦੇ ਗਰੰਟੀ ਕਾਹਦੀ? ਤਾਂ ਉਹ ਬੰਦਾ ਕਹਿੰਦਾ ਨਾ ਇਹਦਾ ਡੰਡਾ ਟੁੱਟੂ ਨਾ ਹੀ ਇਸ ਦੀਆਂ ਸੀਖਾਂ ਟੁੱਟਣਗੀਆਂ। ਇਹਨੇ ਨੂੰ ਸੋਢੀ ਕਹਿੰਦਾ ਹੁਣੇ ਪਰਖ ਕੇ ਵੇਖ ਲੈਂਦੇ ਹਾਂ। ਉਹ ਬੰਦਾ ਸੋਚੇ ਇਹ ਨਿਹੰਗ ਸਿੰਘ ਪਤਾ ਨਹੀਂ ਕਿਹੜੀਆਂ ਬੁਝਾਰਤਾਂ ਪਾਈ ਜਾਂਦਾ ਹੈ। ਅਤੇ ਭਾਈ ਸੁਰਿੰਦਰ ਸਿੰਘ ਸੋਢੀ ਉਹਦੇ ਹੱਥੋਂ ਤੰਗੜੀ ਫੜ ਲਈ, ਜੈਕਾਰਾ ਛੱਡਿਆ ਅਤੇ ਨਰਕਧਾਰੀਆਂ 'ਤੇ ਟੁੱਟ ਕੇ ਪੈ ਗਏ ਅਤੇ ਕਿਹਾ ਆ ਖੜਾ ਭੰਡਰਾਂ ਵਾਲੇ ਦਾ ਉਪਾਸ਼ਕ, ਹੁਣ ਬੋਲੋ ਬਾਣੀ ਬਾਣੇ ਦੇ ਉਲਟ। ਅਤੇ 15 ਵਿੱਚੋਂ 2 ਜਾਣੇ ਤਾਂ ਭੱਜਣ ਵਿੱਚ ਕਾਮਯਾਬ ਰਹੇ ਅਤੇ ਬਾਕੀ 13 ਜਾਣਿਆਂ ਦੀ ਭਾਈ ਸਾਹਿਬ ਨੇ ਬਹੁਤ ਗਿੱਦੜ ਕੁੱਟ ਕੀਤੀ। ਕਿਸੇ ਦਾ ਗੋਡਾ ਤੋੜਿਆ, ਕਿਸੇ ਦਾ ਮੋਢਾ ਤੋੜਿਆ, ਕਿਸੇ ਦੇ ਸਿਰ ਵਿੱਚੋਂ ਖੂਨ ਵਗ ਰਿਹਾ ਹੈ, ਕਿਸੇ ਦੀ ਲੱਤ ਤੋੜੀ ਅਤੇ ਕਿਸੇ ਦੀ ਬੱਖੀ ਵਿੱਚ ਤੰਗੜੀ ਮਾਰ ਕੇ ਬੱਖੀ ਪਾੜ ਦਿੱਤੀ। ਇਸ ਤਰ੍ਹਾਂ ਸੋਢੀ ਨੇ ਚੰਗਾ ਨਰਕਧਾਰੀਆਂ ਦਾ ਸੋਧਾ ਲਾਇਆ ਅਤੇ ਚਾਰੇ ਪਾਸੇ ਤੋਂ ਬੁੱਲੋਵਾਲ ਅੱਡੇ ਵਿੱਚੋਂ ਇੱਕੋ ਆਵਾਜ਼ ਆਉਂਦੀ ਹੈ, ਹਾਏ ਮਰ ਗਿਆ, ਹਾਏ ਮਰ ਗਿਆ। ਅਤੇ 13 ਜਾਣਿਆਂ ਦੀ ਇਕੱਲੇ ਸੋਢੀ ਸਾਹਮਣੇ ਕੋਈ ਪੇਸ਼ ਨਾ ਗਈ। ਅਤੇ ਉੱਧਰੋਂ ਜ਼ਿਮੀਂਦਾਰ ਇਹ ਵੇਖ ਕੇ ਉੱਥੋਂ ਭੱਜਣ ਲੱਗਾ ਕਿ ਹੁਣ ਮਾਮਲਾ ਉਲਝ ਗਿਆ ਹੈ। ਅਤੇ ਸੋਢੀ ਭੱਜ ਕੇ ਉਸ ਪਾਸ ਜਾ ਕੇ ਕਹਿੰਦਾ ਕਿ ਲੈ ਵੀ ਮਿੱਤਰਾ, ਤੰਗਲੀ ਤੇਰੀ ਬਹੁਤ ਕਾਮਯਾਬ ਹੈ। ਅਤੇ ਉਹ ਜ਼ਿਮੀਂਦਾਰ ਕਹਿਣ ਲੱਗਾ ਮਰਿਆ ਸੱਪ ਹੁਣ ਮੇਰੇ ਗਲ ਪਾਉਣ ਲੱਗਾ ਏ, ਲਹੂ ਨਾ ਲਿਬੜੀ ਤੰਗਲੀ ਇਹ ਮੇਰੇ ਗਲ ਪਾਉਣ ਲੱਗਾ ਏ, ਪੁਲਿਸ ਆਊਗੀ ਮੈਂ ਵੀ ਫੜਿਆ ਜਾਊਂਗਾ। ਅਤੇ ਸੋਢੀ ਸਾਹਿਬ ਕਹਿਣ ਲੱਗੇ ਤੇਰਾ ਪਿੰਡ ਕਿਹੜਾ? ਤਾਂ ਉਹ ਕਹਿਣ ਲੱਗਾ ਰਾਜੂ ਵਾਲਾ। ਅਤੇ ਭਾਈ ਸਾਹਿਬ ਕਹਿਣ ਲੱਗੇ ਲੈ ਫਿਰ ਮੈਂ ਤਾਂ ਤੇਰਾ ਗਵਾਂਢੀ ਹਾਂ। ਅਤੇ ਸੋਢੀ ਨੇ ਕਿਹਾ ਕਿ ਮੇਰੇ ਲਾਇਕ ਜੇ ਸੇਵਾ ਹੋਈ ਤਾਂ ਮੈਨੂੰ ਯਾਦ ਕਰਨਾ। ਤਾਂ ਉਹ ਜ਼ਿਮੀਂਦਾਰ ਹੱਸ ਕੇ ਕਹਿਣ ਲੱਗਾ ਨਾ ਭਰਾਵਾ, ਮੈਂ ਕਿਹੜਾ ਤੇਰੇ ਤੋਂ ਬੰਦਾ ਮਰਵਾਉਣਾ ਏ, ਤੂੰ ਤਾਂ ਨਿਰਦਈਆਂ ਵਾਂਗੂ 13 ਬੰਦਿਆਂ ਨੂੰ ਚੰਗਾ ਕੁੱਟਿਆ ਏ। ਅਤੇ ਹੁਣ ਇਹ 13 ਨਰਕਧਾਰੀਏ ਹਸਪਤਾਲ ਦਾਖਲ ਹੋਏ ਅਤੇ ਅਗਲੇ ਦਿਨ ਅਖਬਾਰ ਵਿੱਚ ਇਹ ਮੋਟੀ ਕਰਕੇ ਖਬਰ ਛਪੀ ਕਿ ਇਕੱਲੇ ਨਿਹੰਗ ਸਿੰਘ ਨੇ ਬੇਰਹਿਮੀ ਨਾਲ 13 ਨਿਰੰਕਾਰੀ ਕੁੱਟੇ ਅਤੇ ਕੁੱਟ ਕੇ ਭੱਜਣ ਵਿੱਚ ਕਾਮਯਾਬ ਹੋ ਗਿਆ। ਅਤੇ ਅਗਲੇ ਦਿਨ ਜਗਦੀਸ਼ ਰਾਣਾ ਬੁੱਲੋਵਾਲ ਥਾਣੇ ਦਾ SHO ਇਹਨਾਂ ਦੇ ਬਿਆਨ ਲਿਖਾਉਣ ਗਿਆ ਹਸਪਤਾਲ ਦੇ ਵਿੱਚ। ਅਤੇ ਉਹ ਕਹਿਣ ਲੱਗਾ ਅਤੇ ਵਾਹਿਗੁਰੂ ਨਿਰੰਕਾਰੀ ਕਹਿਣ ਲੱਗੇ ਕਿ ਉਹਦਾ ਗੋਰਾ ਜਿਹਾ ਰੰਗ ਹੈ, ਮੁੱਛ ਫੁੱਟ ਰਹੀ ਹੈ, ਸਿਰ 'ਤੇ ਭਿੰਡਰਾਂ ਵਾਲੀ ਪੱਗ ਵੱਜੀ ਹੋਈ ਹੈ, ਨੀਲਾ ਬਾਣਾ ਪਾਇਆ ਹੋਇਆ ਹੈ। ਇਹ ਗੱਲਾਂ ਸੁਣ ਕੇ ਜਗਦੀਸ਼ ਰਾਣਾ ਕਹਿਣ ਲੱਗਾ ਕਹਿੰਦਾ ਕਿੰਨੇ ਸੀ ਉਹ? ਤਾਂ ਨਰਕਧਾਰੀਏ ਕਹਿਣ ਲੱਗੇ ਉਹ ਇਕੱਲਾ ਹੀ ਸੀ। ਅਤੇ ਉਹ ਕਹਿਣ ਲੱਗਾ ਤੁਸੀਂ ਕਿੰਨੇ ਜਾਣੇ ਸੀ? ਤਾਂ ਉਹ ਕਹਿੰਦਾ ਅਸੀਂ 15 ਜਾਣੇ ਸੀ। ਤਾਂ SHO ਕਹਿੰਦਾ ਲੱਖ ਲਾਣ ਤੋਂ ਤੁਹਾਡੇ, 1 ਜਾਣੇ ਤੋਂ ਕੁੱਟ ਖਾ ਕੇ ਆ ਗਏ ਅਤੇ ਖਾਲਸਾ ਜੀ 13 ਨਰਕਧਾਰੀਏ ਹਸਪਤਾਲ ਵੀ ਵਿੱਚ ਵੀ ਚੀਕਾਂ ਮਾਰਦੇ ਨੇ ਅਤੇ ਰਾਤ ਨੂੰ ਤਬ ਤਬ ਕੇ ਉੱਠਦੇ ਨੇ, ਉਹ ਨਿਹੰਗ ਆ ਗਿਆ, ਉਹ ਨਿਹੰਗ ਆ ਗਿਆ। ਇਸ ਤਰ੍ਹਾਂ ਭਾਈ ਸਾਹਿਬ ਨੇ ਫਿਰ ਇਹਨਾਂ ਨੂੰ ਕਰਾਰੇ ਹੱਥ ਵਿਖਾਏ ਸੀ। ਅਤੇ ਜਿਹੜਾ ਹੁਸ਼ਿਆਰਪੁਰ ਦਾ ਨਰਕਧਾਰੀਆਂ ਦਾ ਮੁਖੀ ਕੁਲਤਾਰਾ ਮਹੰਤ ਸੀ, ਉਹ ਪੁਲਿਸ 'ਤੇ ਦਬਾਅ ਪਾ ਰਿਹਾ ਸੀ ਕਿ ਦੋਸ਼ੀ ਨੂੰ ਲੱਭ ਕੇ ਸਖ਼ਤ ਤੋਂ ਸਖ਼ਤ ਸਜ਼ਾ ਦਿੱਤੀ ਜਾਵੇ। ਅਤੇ ਇਹ 7ਵਾਂ ਸਿਤਾਰਾ ਸੀ। ਅਤੇ ਇੱਧਰ ਸੋਢੀ ਆਪਣੇ ਘਰ ਚਲਾ ਗਿਆ ਤਾਂ ਇਸ ਵੀਰ ਨੂੰ ਪ੍ਰਸ਼ਾਦਾ ਛਕਾਉਂਦੀ ਹੈ ਅਤੇ ਕਹਿਣ ਲੱਗੀ ਗੁੱਡੂ ਬੁੱਲੋਵਾਲ ਵੱਲ ਨਾ ਜਾਵੀਂ, ਕੱਲ੍ਹ ਇੱਕ ਇਕੱਲੇ ਨਿਹੰਗ ਸਿੰਘ ਨੇ ਨਿਰੰਕਾਰੀਆਂ ਨੂੰ ਕੁੱਟ ਕੇ ਉੱਥੋਂ ਨਿਕਲ ਗਿਆ ਹੈ, ਕਿਤੇ ਉਹ ਤੈਨੂੰ ਉਸ ਦੇ ਭੁਲੇਖੇ ਨਾਲ ਫੜ ਲੈਣ। ਅੱਗੋਂ ਭਾਈ ਸੁਰਿੰਦਰ ਸਿੰਘ ਸੋਢੀ ਕਹਿਣ ਲੱਗੇ ਕੱਲ੍ਹ ਨਹੀਂ ਕਿਸੇ ਨੇ ਫੜਿਆ ਅਤੇ ਅੱਜ ਕੌਣ ਫੜ ਲੂਗਾ? ਅਤੇ ਕਹਿਣ ਲੱਗੇ ਮੇਰੇ ਕੋਲ ਗੁਰੂ ਦੀ ਨਿੰਦਿਆ ਸੁਣੀ ਨਹੀਂ ਗਈ। ਅਤੇ ਭਾਈ ਸੁਰਿੰਦਰ ਸਿੰਘ ਸੋਢੀ ਦੀਆਂ ਇਹ ਗੱਲਾਂ ਸੁਣ ਕੇ ਉਹਨਾਂ ਦੀ ਤਾਈ ਕਹਿਣ ਲੱਗੀ ਪੁੱਤ ਤੂੰ ਸੀ? ਹਾਂ। ਭਾਈ ਸੁਰਿੰਦਰ ਸਿੰਘ ਸੋਢੀ ਕਹਿਣ ਲੱਗੇ ਹਾਂ ਮਾਂ, ਤੇਰਾ ਲਾਲ ਨੇ ਹੀ ਇਹ ਸੌਦਾ ਲਾਇਆ ਸੀ। ਅਤੇ ਤਾਈ ਨੇ ਪਿੱਠ 'ਤੇ ਥਾਪੀ ਦੇ ਕੇ ਆਖਿਆ ਪੁੱਤ ਬਹੁਤ ਚੰਗਾ ਕੀਤਾ, ਸ਼ਾਬਾਸ਼ ਹੈ ਤੇਰੇ, ਗੁਰੂ ਕੇ ਨਿੰਦਕਾਂ ਨੂੰ ਐਵੇਂ ਹੀ ਸੌਦਾ ਲੱਗਣਾ ਚਾਹੀਦਾ ਹੈ। ਭਾਈ ਸੁਰਿੰਦਰ ਸਿੰਘ ਸੋਢੀ ਭੇਸ ਬਦਲਾਉਣ ਵਿੱਚ ਬਹੁਤ ਮਾਹਰ ਸੀ। ਇਹ ਭੇਸ ਬਦਲਾ ਕੇ ਟੀ ਸ਼ਰਟ ਪਾ ਕੇ, ਜੀਨ ਦੀ ਪੈਂਟ ਪਾ ਕੇ ਅਤੇ ਸੋਹਣੀ ਪੋਚਵੀਂ ਜਿਹੀ ਪੱਗ ਬੰਨ ਕੇ ਅੱਜ ਬੁੱਲੋਵਾਲ ਦੇ ਅੱਡੇ ਵਿੱਚ ਫੇਰ ਖੜ੍ਹਾ ਹੈ। ਉਹ ਜਿਹੜੇ ਨਰਕਧਾਰੀ ਹਸਪਤਾਲ ਵਿੱਚੋਂ ਆਏ ਨਾ, ਉਹਨਾਂ ਨੇ ਪਹਿਚਾਣ ਲਿਆ ਕਿ ਇਹ ਬੰਦਾ ਉਹੀ ਹੈ ਅਤੇ ਥਾਣੇ ਖਬਰ ਦਿੱਤੀ। ਫਿਰ ਜਗਦੀਸ਼ ਰਾਣਾ ਆਇਆ ਅਤੇ ਕਹਿੰਦਾ ਚੱਲ ਜਵਾਨਾ ਤੈਨੂੰ ਥਾਣੇ ਲੈ ਕੇ ਚੱਲੀਏ। ਸੋਢੀ ਸਾਹਿਬ ਕਹਿਣ ਲੱਗੇ ਕਿਉਂ? ਅਤੇ ਉਹ ਕਹਿੰਦਾ ਤੂੰ ਬੰਦੇ ਕੁੱਟੇ ਨੇ ਅਤੇ ਤੂੰ ਮੁੱਖ ਦੋਸ਼ੀ ਹੈ।
ਅਤੇ ਜਦੋਂ ਸੋਢੀ ਨੂੰ ਠਾਣੇ ਲੈ ਕੇ ਚੱਲੇ ਨੇ ਤਾਂ ਸੋਢੀ ਸਾਹਿਬ ਦਾ ਇੱਕ ਦੋਸਤ ਮੋਟਰਸਾਈਕਲ ਦੀ ਕਿੱਕ ਮਾਰ ਕੇ ਸਿੱਧਾ ਮਹਿ 'ਤੇ ਪਹੁੰਚਿਆ ਅਤੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਕਿਹਾ ਕਿ ਤੁਹਾਡਾ ਇੱਕ ਸਿੰਘ ਪੁਲਿਸ ਵਾਲੇ ਬੁੱਲੋਵਾਲ ਠਾਣੇ ਦੇ ਵਿੱਚ ਲੈ ਕੇ ਚੱਲੇ ਨੇ ਅਤੇ ਇੱਧਰ ਹੁਣ ਨਰਕਧਾਰੀਆਂ ਨੂੰ ਚਾਅ ਚੜਿਆ ਪਿਆ ਕਿ ਸਾਡਾ ਦੋਸ਼ੀ ਗ੍ਰਿਫਤਾਰ ਹੋ ਚੁੱਕਾ ਹੈ ਅਤੇ ਜਿੰਨੇ ਇਹਨਾਂ ਦੇ ਮੋਹਤਵਰ ਬੰਦੇ ਸੀ ਅਤੇ ਨਾਲ ਕੁਲਤਾਰਾ ਮਹੰਤ ਆਪ ਵੇਖਣ ਆਇਆ ਅਤੇ ਕਹਿੰਦੇ ਵੇਖੀਏ ਤਾਂ ਸਹੀ ਕਿ ਅੱਤਵਾਦੀਆ ਹੈ ਕੌਣ। ਉਹ ਸਿੰਘਾਂ ਨੂੰ ਉਸ ਸਮੇਂ ਅੱਤਵਾਦੀ ਹੀ ਕਹਿੰਦੇ ਸਨ। ਜਗਦੀਸ਼ ਰਾਣੇ ਨੇ ਉਹਨਾਂ ਸਾਰਿਆਂ ਲਈ ਚਾਹ ਦੇ ਕੱਪ ਮੰਗਵਾਏ ਅਤੇ ਕਹਿੰਦਾ ਤੁਸੀਂ ਮਹੰਤ ਜੀ ਚਾਹ ਪੀਓ, ਅਸੀਂ ਕਾਰਵਾਈ ਕਰਦੇ ਹਾਂ। ਅਤੇ ਜਦੋਂ ਮਹੰਤ ਅਵਾ ਤਵਾ ਬੋਲਣ ਲੱਗਾ ਤਾਂ ਭਾਈ ਸੁਰਿੰਦਰ ਸਿੰਘ ਸੋਢੀ ਗੱਜਿਆ ਅਤੇ ਕਹਿੰਦਾ ਉਹ ਥਾਣੇਦਾਰਾ ਇਹਦਾ ਮੂੰਹ ਬੰਦ ਕਰਾ ਲਾ, ਨਹੀਂ ਤਾਂ ਥਾਣੇ ਵਿੱਚ ਹੀ ਪਟਾਕਾ ਪੈ ਜਾਣਾ। ਅਤੇ ਉਹ SHO ਨੂੰ ਬੜਾ ਗੁੱਸਾ ਆਇਆ ਕਿ ਇਹ ਤਾਂ ਕੋਈ ਤਕੜਾ ਹੀ ਅੱਤਵਾਦੀਆ ਲੱਗਦਾ ਏ। ਅਤੇ ਉਹ ਮਹੰਤ ਨੂੰ ਕਹਿਣ ਲੱਗਾ ਮਹੰਤ ਸਾਹਿਬ ਜੀ ਤੁਸੀਂ ਚੁੱਪ ਕਰੋ, ਅਸੀਂ ਆਪੇ ਕਾਗਜ਼ੀ ਕਾਰਵਾਈ ਕਰਦੇ ਹਾਂ। ਇੰਨੇ ਨੂੰ ਥਾਣੇ ਦੇ ਵਿੱਚ ਫੋਨ ਦੀ ਘੰਟੀ ਵੱਜੀ ਅਤੇ ਜਦੋਂ ਫੋਨ ਚੱਕਿਆ ਤਾਂ ਉਹਨੇ ਆਖਿਆ ਥਾਣਾ ਬੁੱਲੋਵਾਲ, ਅੱਗੋਂ ਬੋਲਣ ਵਾਲਾ ਬੋਲਦਾ ਏ, ਟਕਸਾਲ ਦਾ ਮੁੱਖ ਸੇਵਾਦਾਰ ਜਰਨੈਲ ਸਿੰਘ ਭਿੰਡਰਾਂ ਵਾਲਾ ਮੈਂ ਬੋਲਦਾ ਹਾਂ। ਅਤੇ ਥਾਣੇਦਾਰ ਨੇ ਯਕਦਮ ਕਿਹਾ ਮਹਾਂਪੁਰਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਤੇ ਅੱਗੇ ਥਾਣੇਦਾਰ ਨੇ ਕਿਹਾ ਮਹਾਂਪੁਰਖੋ ਕੋਈ ਸੇਵਾ? ਅਤੇ ਸੰਤ ਬਾਬਾ ਜਰਨੈਲ ਸਿੰਘ ਜੀ ਕਹਿਣ ਲੱਗੇ ਤੇਰੇ ਕੋਲ ਸਾਡਾ ਹਰੀ ਸਿੰਘ ਨੜੂਆ ਬੈਠਾ ਏ, ਇਹਦੇ ਬਰਖਿਲਾਫ ਤੇਰੀ ਇੱਕ ਵੀ ਕਾਰਵਾਈ ਹੋਈ ਤਾਂ ਸਾਨੂੰ ਕੋਈ ਸਖ਼ਤ ਕਦਮ ਚੁੱਕਣਾ ਪੈ ਸਕਦਾ। ਜਦੋਂ ਇਹ ਗੱਲ ਥਾਣੇਦਾਰ ਨੇ ਸੁਣੀ ਤਾਂ ਉਹਦੇ ਹੱਥੋਂ ਰਿਸੀਵਰ ਥੱਲੇ ਡਿੱਗ ਪਿਆ ਅਤੇ ਉਸਨੇ ਮੁਨਸ਼ੀ ਨੂੰ ਆਵਾਜ਼ ਮਾਰੀ ਅਤੇ ਕਹਿਣ ਲੱਗਾ ਆ ਜਿਹੜਾ ਸਿੰਘ ਫੜ ਕੇ ਲਿਆਂਦਾ ਇਹਨੂੰ ਚੁਬਾਰੇ 'ਤੇ ਬਿਠਾ ਕੇ ਆ। ਅਤੇ SHO ਹੁਣ ਕੁਰਤਾਰੇ ਮਹੰਤ ਨੂੰ ਕਹਿਣ ਲੱਗਾ ਲਿਖਾਓ ਜੀ ਇਹਨਾਂ ਦਾ ਨਾਂ ਕੀ ਏ, ਇਹਨਾਂ ਦਾ ਪਤਾ ਕੀ ਏ, ਇਸਦੇ ਬਾਪ ਦਾ ਨਾਮ ਕੀ ਏ। ਤਾਂ ਕੁਲਤਾਰਾ ਮਹੰਤ ਕਹਿਣ ਲੱਗਾ ਕਿ ਮੈਨੂੰ ਕੀ ਪਤਾ, ਇਸ ਅੱਤਵਾਦੀਏ ਤੋਂ ਹੀ ਪੁੱਛੋ। SHO ਪੌੜੀਆਂ ਚੜ੍ਹਿਆ ਅਤੇ ਜਦੋਂ ਚੁਬਾਰੇ 'ਤੇ ਗਿਆ ਜਾ ਕੇ ਵੇਖਿਆ ਸਿੰਘ ਬਾਣੀ ਪੜ੍ਹੇ ਅਤੇ SHO ਕਹਿਣ ਲੱਗਾ ਸਿੰਘਾ ਤੂੰ ਇੱਥੇ ਹੀ ਬੈਠਾ ਏ, ਇੱਥੋਂ ਗਿਆ ਨਹੀਂ? ਸੋਢੀ ਨੇ ਕਿਹਾ ਮੈਨੂੰ ਇੱਥੇ ਬੈਠਣ ਲਈ ਕਿਹਾ ਗਿਆ ਸੀ। ਉਹ ਥਾਣੇਦਾਰ ਕਹਿਣ ਲੱਗਾ ਅਸੀਂ ਰੇਤਾ ਦੀ ਟਰਾਲੀ ਹੁਣੇ ਸਟਾਈ ਏ, ਜਾ ਤੂੰ ਇੱਥੋਂ ਛਾਲ ਮਾਰ ਕੇ ਨਿਕਲ ਜਾ। ਸੋਢੀ ਸਾਹਿਬ ਨੇ ਮਾਰੀ ਛਾਲ ਅਤੇ ਗਲੀਆਂ ਥਾਣੀ ਹੁੰਦਾ ਹੋਇਆ ਭੱਜ ਗਿਆ ਉੱਥੋਂ। ਪ੍ਰੇਮਚੰਦਾ, ਥਾਣੇਦਾਰ ਕਹਿਣ ਲੱਗਾ ਪ੍ਰੇਮਚੰਦਾ ਤੂੰ ਕੁੰਡਾ ਨਹੀਂ ਸੀ ਲਾਇਆ? ਉਹ ਕਹਿੰਦਾ ਉਹ ਭੱਜ ਗਿਆ ਏ, ਸੋਢੀ ਭੱਜ ਗਿਆ। ਅਤੇ ਉਹ ਮੁਨਸ਼ੀ ਪ੍ਰੇਮਚੰਦ ਕਹਿਣ ਲੱਗਾ ਕਿ ਮੈਨੂੰ ਤਾਂ ਤੁਸੀਂ ਸਿਰਫ ਉਸ ਨੂੰ ਬਿਠਾਉਣ ਲਈ ਆਖਿਆ ਸੀ ਅਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨੇ। ਇੱਕ ਹੀ ਫੋਨ ਨੇ ਮੋਰਚਾ ਫਤਿਹ ਕਰ ਦਿੱਤਾ। ਅਤੇ ਜਦੋਂ ਕੁਲਤਾਰੇ ਨੇ ਇਹ ਗੱਲ ਸੁਣੀ ਕਿ ਸੋਢੀ ਫਰਾਰ ਹੋ ਗਿਆ ਹੈ ਅਤੇ ਉਸਦੇ ਹੱਥੋਂ ਚਾਹ ਦਾ ਕੱਪ ਛੁੱਟ ਗਿਆ ਅਤੇ ਮੌਤ ਪੈ ਗਈ ਸਾਰਿਆਂ ਨੂੰ ਕਿ ਇਹ ਬਣ ਕੀ ਗਿਆ, ਅਤੇ ਸਿੰਘ ਦੀ ਇਸ ਤਰ੍ਹਾਂ ਜਿੱਤ ਹੋਈ। ਖਾਲਸਾ ਜੀ ਭਾਈ ਸੁਰਿੰਦਰ ਸਿੰਘ ਦੀ ਦੋਸਤੀ ਜਨਰਲ ਲਾਭ ਸਿੰਘ ਨਾਲ ਹੈ। ਇਹ ਦੋਵੇਂ ਸੂਰਮੇ ਜੋਟੀਆਂ ਬਣਾ ਬਣਾ ਕੇ ਬਦਲੇ ਲੈਂਦੇ ਨੇ। ਜਦੋਂ ਕਿਸੇ ਪਾਪੀ ਨੂੰ ਸੋਧਣ ਜਾਂਦੇ ਨੇ ਇਕੱਠੇ ਹੀ ਜਾਂਦੇ ਨੇ। ਖਾਲਸਾ ਜੀ ਇਹ ਜੋੜੀਆਂ ਸਮੇਂ ਸਮੇਂ ਬਣਦੀਆਂ ਰਹੀਆਂ ਨੇ ਅਤੇ ਹੁਣ ਭਾਈ ਸੁਰਿੰਦਰ ਸਿੰਘ ਅਤੇ ਲਾਭ ਸਿੰਘ ਪੁਲਿਸ ਦੀ ਵਰਦੀ ਪਾ ਕੇ ਕਿਤੇ ਜਾ ਰਹੇ ਨੇ। ਅਫਸਰ ਵੀ ਇਹਨਾਂ ਨੂੰ ਸਲੂਟਾਂ ਮਾਰਦੇ ਨੇ। ਤੁਰੇ ਜਾਂਦਿਆਂ ਨੂੰ ਇਹਨਾਂ ਦੋਵਾਂ ਨੂੰ ਇੱਕ ਸੂਰਮਾ ਨਜ਼ਰ ਆਇਆ ਅਤੇ ਉਹ ਸਿਰੋਂ ਮੋਨਾ ਸੀ ਅਤੇ ਉਹਨੂੰ ਕੱਕੜ ਸਾਹਿਬ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਸੀ। ਉਸ ਨੂੰ ਦੋਵੇਂ ਸਿੰਘਾਂ ਨੇ ਪੁਲਿਸ ਦੀ ਵਰਦੀ ਪਵਾਈ ਅਤੇ ਹੁਣ ਇਹ ਤਿੰਨ ਜਾਣੇ ਬੁਲਟ ਮੋਟਰਸਾਈਕਲ 'ਤੇ ਜਾ ਰਹੇ ਨੇ। 27 ਅਕਤੂਬਰ 1982 ਦਾ ਦਿਨ ਹੈ। ਹੁਸ਼ਿਆਰਪੁਰ ਦੇ ਵਿੱਚ ਨੰਗਲਖਾਨਾ ਪਿੰਡ ਹੈ, ਉੱਥੇ ਇਹ ਤਿੰਨੋਂ ਜਾਣੇ ਨਰਕਧਾਰੀਆਂ ਦਾ 7ਵਾਂ ਸਤਾਰਾ ਸੋਧਣ ਵਾਸਤੇ ਚੱਲੇ ਨੇ। ਜਦੋਂ ਇਹਨਾਂ ਤਿੰਨੇ ਸੂਰਮਿਆਂ ਦਾ ਬੁਲਟ ਮੋਟਰਸਾਈਕਲ ਰੁਕਿਆ ਤਾਂ ਸਿੰਘਾਂ ਨੇ ਮੋਟਰਸਾਈਕਲ ਬੰਦ ਨਹੀਂ ਕੀਤਾ ਅਤੇ AK-47 ਸੋਢੀ ਨੇ ਮੋਢੇ 'ਤੇ ਟੰਗੀ ਹੈ। ਅਤੇ ਜਦੋਂ ਇਹ ਗਏ ਤਾਂ ਨਰਕਧਾਰੀਆਂ ਨੂੰ ਪੁਲਿਸ ਵਾਲਿਆਂ ਨੂੰ ਵੇਖ ਕੇ ਚਾਅ ਚੜ੍ਹ ਜਾਂਦਾ ਸੀ ਕਿ ਇਹ ਤਾਂ ਸਰਕਾਰ ਨੇ ਸਾਡੇ ਲਈ ਨੌਕਰ ਭੇਜੇ ਨੇ। ਅਤੇ ਸਿੰਘਾਂ ਨੇ ਜਾਣ ਸਾਰ ਆਖਿਆ ਮਹਾਂਪੁਰਖੋ ਧੰਨ ਨਿਰੰਕਾਰ, ਅਤੇ ਉਹ ਸਤਾਰੇ ਨੇ ਆਖਿਆ ਧੰਨ ਨਿਰੰਕਾਰ। ਅਤੇ ਉਹ ਕਹਿਣ ਲੱਗਾ ਆਓ ਅੰਦਰ ਆਓ, ਕਿਵੇਂ ਆਏ ਹੋ? ਉਹ ਕਹਿਣ ਲੱਗੇ ਅਸੀਂ ਤਾਂ ਗਸ਼ਤ ਨੂੰ ਆਏ ਹੋਏ ਸੀ ਅਤੇ ਅਸੀਂ ਸੋਚਿਆ ਚਲੋ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਆਉਂਦੇ ਹਾਂ। ਅਤੇ ਸਿੰਘ ਕਹਿਣ ਲੱਗੇ ਕਿ ਮਹਾਂਪੁਰਸ਼ੋ ਤੁਹਾਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ? ਤਾਂ ਉਹ ਹੰਕਾਰ ਦੇ ਵਿੱਚ ਕਹਿਣ ਲੱਗਾ ਸਾਡੀ ਤਾਂ ਕੋਈ ਬਾਂਹ ਵੱਲ ਵੀ ਨਹੀਂ ਵੇਖ ਸਕਦਾ, ਅਸੀਂ ਤਾਂ ਵੱਡੇ ਵੱਡੇ ਮਿੱਟੀ 'ਚ ਰੋਲ ਦਿੱਤੇ ਨੇ। ਅਸੀਂ 4 ਸਾਲ ਪਹਿਲਾਂ ਸਿੱਖਾਂ ਨੂੰ ਬੂੰਦੀ ਵਾਂਗ ਖਿਲਾਰ ਦਿੱਤਾ ਸੀ ਅੰਮ੍ਰਿਤਸਰ ਦੇ ਵਿੱਚ, ਅਤੇ ਫਿਰ ਉਹ ਸੰਤਾਂ ਬਾਰੇ ਕਹਿਣ ਲੱਗਾ ਉਹ ਤਾਂ ਕਿਤੇ ਮੁੰਡੂ ਜਿਹਾ ਆ ਜਾਂਦਾ ਅਸੀਂ ਉਸ ਨੂੰ ਵੀ ਖਿਲਾਰ ਦੇਣਾ ਸੀ। ਉਸ ਪਾਪੀ ਨੇ ਸੰਤਾਂ ਬਾਰੇ ਇਹ ਸ਼ਬਦ ਤਾਂ ਵਰਤਿਆ ਸੀ ਕਿਉਂਕਿ ਉਸ ਸਮੇਂ ਸੰਤਾਂ ਦੀ ਉਮਰ ਜ਼ਿਆਦਾ ਨਹੀਂ ਸੀ, ਕੇਵਲ 35 ਸਾਲ ਦੀ ਸੀ।
ਇੰਨੀ ਗੱਲ ਸੁਣ ਕੇ ਭਾਈ ਸੁਰਿੰਦਰ ਸਿੰਘ ਸੋਢੀ ਕਹਿਣ ਲੱਗਾ, ਉਹ ਪਾਪੀਆ ਬਕਵਾਸ ਬੰਦ ਕਰ ਲਾ, ਤੁਸੀਂ ਸਰਕਾਰੀ ਅਦਾਲਤ ਵਿੱਚੋਂ ਤਾਂ ਬਰੀ ਹੋ ਗਏ ਪਰ ਖਾਲਸੇ ਦੀ ਅਦਾਲਤ ਤੋਂ ਬਰੀ ਨਹੀਂ ਹੋਏ, ਬਸ ਤੇਰਾ ਅੰਤ ਆ ਗਿਆ। ਸਿੰਘਾਂ ਨੇ 47 ਦਾ ਮੂੰਹ ਸਿੱਧਾ ਕੀਤਾ ਅਤੇ 47 ਦੀਆਂ ਸਾਰੀਆਂ ਗੋਲੀਆਂ ਉਸ ਸਿਤਾਰੇ ਦੀ ਛਾਤੀ ਦੇ ਵਿੱਚ ਤੁੰਨ ਦਿੱਤੀਆਂ ਅਤੇ ਸਿੰਘਾਂ ਨੇ ਗੱਜ ਗੱਜ ਕੇ ਜੈਕਾਰੇ ਛੱਡੇ ਅਤੇ ਸਿੰਘ ਉੱਥੋਂ ਬੁਲਟ ਦੇ ਦੁੱਗ ਦੁੱਗ ਕਰਦੇ ਫਰਾਰ ਹੋ ਗਏ। ਸੋ ਖਾਲਸਾ ਜੀ, ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ। ਭਾਈ ਸੁਰਿੰਦਰ ਸਿੰਘ ਜੀ ਸੋਢੀ ਦਾ ਆਪ ਸੰਗਤਾਂ ਦੇ ਨਾਲ ਇਤਿਹਾਸ ਸਾਂਝਾ ਕਰਦਿਆਂ ਬੇਅੰਤ ਗਲਤੀਆਂ ਹੋਈਆਂ ਹੋਣਗੀਆਂ, ਅਣਜਾਣ ਬੱਚਾ ਜਾਣ ਕੇ ਮੁਆਫ਼ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।